ਜੀ ਆ ਗਿਆ ਇੰਸਪੈਕਟਰ ਸ਼ੇਰਾ ਤੇ ਅੱਜ ਪਾਲਿਆ ਜੀ ਅਸੀਂ ਇਹਨਾਂ ਨੂੰ ਘੇਰਾ ਆ ਦੇਖੋ ਜੀ ਕੌਣ ਨਾਲ ਮੇਰੇ ਕਰਮਜੀਤ ਭਾਜੀ ਹਾਰਵੀ ਸੰਘਾ ਭਾਜੀ ਕੀ ਹਾਲ ਨੇ ਭਾਜੀ ਵਧੀਆ ਜੀ ਆ ਫਿਲਮ ਆ ਰਹੀ ਹੈ ਜਰਾ ਨਾਮ ਤੇ ਤਰੀਕ ਕਦੋਂ ਰਿਲੀਜ਼ ਹੋ ਰਹੀ ਦੱਸ ਦਿਓ ਜਰਾ 24 ਫਰਵਰੀ ਕੀ ਬਾਤ ਹੈ ਤੇ ਦਿਨ ਸ਼ੁੱਕਰਵਾਰ करमजीत भारी बारे मैं दस दूं फिल्म फिल्म च ने करमजीत भारी परेशान बड़े कदी ला रहे लेट लेट के कदी पोचा ला रहे खड़े खड़े है भाई घरवाली दे सामने हो जांदे ने टेर ते फिल्म च नाम रखिया ने शमशेर ਇਹ ਤਾਂ ਗੱਲ ਮਾੜੀ ਆ ਨਾ ਤੇ ਮੈਂ ਕਿਹਾ ਜੀ ਜਵਾਕਾਂ ਹੱਥੋਂ ਤੰਗ ਨੇ ਪੂਰੇ ਤੇ ਘਰ ਵਾਲੀਆਂ ਕੋਲੋਂ ਡਰਦੇ ਨੇ 24 ਘੰਟੇ ਇੱਕੋ ਹੀ ਗੱਲ ਜੀ ਵਾਈਫ ਜੀ ਕਰਦੇ ਨੇ ਹੈ ਜੀ ਨਾ ਪੈਂਦਾ ਭਰਾਵਾ ਅੱਛਾ ਤੇਰਾ ਵਿਆਹ ਹੋ ਗਿਆ ਨਹੀਂ ਮੇਰਾ ਹੋ ਗਿਆ ਜੀ ਹੋਲੇ ਹੁਣੇ ਹੋਇਆ ਨਵੰਬਰ ਬਸ ਫਿਰ ਠਹਿਰ ਜਾ 10-15 ਦਿਨ ਜਾਂ ਫਿਲਮ ਦਿਖਾ ਦੀ ਪਲੀਜ਼ ਅੱਛਾ ਪਿਆਰ ਭਾਜੀ ਇੱਕ ਤਰਫਾ ਵਧੀਆ ਕਿ ਦੋ ਤਰਫਾ ਪਿਆਰ ਦੋ ਤਰਫਾ ਹੀ ਵਧੀਆ ਹੁੰਦਾ ਦੋਨੇ ਪਾਸਿਆਂ ਤੋਂ ਹੋਵੇ ਜੀ ਉਹ ਮੈਂ ਕਹਿੰਦਾ ਇੱਕ ਤਰਫਾ ਜਾਂਦਾ ਤਾਂ ਥਪੜੋ ਥਪੜੀ ਹੁੰਦਾ ਉਹ ਮੈਂ ਕਹਿੰਦਾ ਭਾਜੀ ਇੱਕ ਤਰਫਾ ਠੀਕ ਆ ਦੋ ਤਰਫਾ ਹੋਵੇ ਵਿਆਹ ਹੋ ਜਾਂਦਾ ਪੰਗਾ ਪੈ ਜਾਂਦਾ ਓ ਇੰਨਾ ਦੁਖੀ ਹੈ ਆ ਦੇਖ ਲਓ ਭਾਬੀ ਜੀ ਅੱਛਾ ਭਾਜੀ ਕਿੰਨਾ ਦੁਖੀ ਹੈ ਬੰਦਾ ਫਿਲਮ ਦੇ ਡਾਇਲੌਗ ਨੇ ਕੁਝ ਤੁਸੀਂ ਦੱਸ ਰਹੇ ਨੇ ਕਿਉਂ ਬੋਲੇ ਆ ਤੇ ਇਹਦਾ ਮਤਲਬ ਕੀ ਸੀਗਾ ਆ ਲਿਖੇ ਪਏ ਨੇ ਮੈਂ ਕੀ ਬਾਤ ਹੈ ਆ ਪਹਿਲਾ ਡਾਇਲੌਗ ਤੁਹਾਡਾ ਜਵਾਬ ਕਹਿੰਦਾ ਕਿ ਜਦੋਂ ਵੀ ਗੱਲ ਕਰਦੇ ਵਿਆਹ ਦੀ ਉਹ ਕਹਿੰਦਾ ਗੋਲੀ ਮਾਰਦੀ ਪਰ ਆਹ ਗੱਲ ਨਾ ਕਹੀਂ ਇਦਾਂ ਕਿਉਂ ਕਹਿੰਦਾ ਤੁਹਾਡਾ ਜਵਾਬ ਸਾਡੀ ਹਾਲਤ ਦੇਖਦਾ ਉਹ ਵਿਆਹੇ ਬਾਰੇ ਬੰਦਿਆਂ ਦੀ ਸਾਡੀ ਜੂਨ ਦੇਖਦੇ ਵੀ ਕਿੰਨੀ ਖਰਾਬ ਹੈ ਮੇਰਾ ਇਹ ਹਾਲ ਨਾ ਹੋ ਜਾਵੇ ਹਾਂ ਤੇ ਜਵਾਕ ਨੂੰ ਸਮਝਾਉਨੇ ਆ ਫਿਲਮ ਚ ਤੁਸੀਂ ਜਵਾਕ ਨੂੰ ਕਿੱਥੇ ਉਹ ਸਾਨੂੰ ਸਮਝਾਉਂਦਾ ਵੀ ਕਿਉਂ ਕਰਾਇਆ ਸੀ ਵਿਆਹ ਉਹ ਕਹਿੰਦੇ ਨੇ ਵਿਆਹ ਇਦਾਂ ਦਾ ਰਿਲੇਸ਼ਨ ਹੈ ਜਿਹਦੇ ਚ ਇੱਕ ਬੰਦਾ ਸਹੀ ਤੇ ਦੂਜਾ ਬੰਦਾ ਹਸਬੰਡ ਹੁੰਦਾ ਸਹੀ ਗੱਲ ਹੈ ਬਿਲਕੁਲ ਬਿਲਕੁਲ ਸਹੀ ਹੈ ਬਿਲਕੁਲ ਅੱਛਾ ਦੂਜਾ ਡਾਇਲੌਗ ਕਹਿੰਦਾ ਤੁਹਾਡੇ ਵਰਗੇ ਜਿਹੜੇ ਮਰਦ ਆ ਰੋਟੀ ਖਾਏ ਬਗੈਰ ਰਹਿ ਸਕਦੇ ਆ ਪਰ ਵੇਲਣਾ ਖਾਏ ਬਗੈਰ ਨਹੀਂ ਰਹਿ ਸਕਦੇ ਇਹ ਗੱਲ ਸੱਚ ਆ ਬਿਲਕੁਲ 100% ਸੱਚ ਹਾਂ ਕਹਿੰਦੇ ਨਾ ਕਿ ਘਰ ਵਾਲੀ ਜਿਹੜੀ ਹੈਗੀ ਹੈ ਤੁਹਾਡੇ ਨਾਲ ਦੁੱਖ 'ਚ ਰਹਿ ਸਕਦੀ ਹੈ ਗਰੀਬੀ 'ਚ ਰਹਿ ਸਕਦੀ ਹੈ ਪਰ ਲੜੇ ਬਿਨਾਂ ਨਹੀਂ ਰਹਿ ਸਕਦੀ ਸਹੀ ਗੱਲ ਹੈ ਉਹ ਤਾਂ ਪੱਕਾ ਉਹ ਤਾਂ ਹੈ ਹੀ ਹੈ ਅੱਛਾ ਤੀਜਾ ਡਾਇਲੌਗ ਆ ਘਰ ਵਾਲੀ ਕਹਿੰਦੀ ਹੈ ਕਿ ਆ ਮੁਰਗਾ ਸ਼ਾਹ ਪਟਾਕੇ ਹਾਰਵੀ ਸੰਘਾ ਭਾਈ ਦਾ ਡਾਇਲੌਗ ਮੁਰਗਾ ਸ਼ਾਹ ਪਟਾਕੇ ਉਹ ਤੁਹਾਨੂੰ ਤਾਂ ਜਵਾਕ ਹੱਥ 'ਚ ਫੜ ਕੇ ਚਲਾ ਦਿੰਦੇ ਆ ਭਾਜੀ ਫਿਲਮ 'ਚ ਇੰਨਾ ਜ਼ੋਰ ਨਹੀਂ ਕਿ ਘਰ ਵਾਲੀ ਸਾਹਮਣੇ ਮਾੜਾ ਜਿਹਾ ਬੋਲੀਏ ਊਂ ਵੀ ਨਹੀਂ ਜ਼ੋਰ ਫਿਲਮ 'ਚ ਕੀ ਵੈਸੇ ਵੀ ਨਹੀਂ ਜ਼ੋਰ ਕਿ ਨਹੀਂ ਤੇ ਬਾਬਾ ਹਲ ਸੰਗੇ ਅੱਛਾ ਜਦੋਂ ਤੁਸੀਂ ਆਪਣੇ ਜਵਾਕ ਨੂੰ ਕਹਿੰਦੇ ਹੋ ਫਿਲਮ ਦੇ ਵਿੱਚ ਕਿ ਓਏ ਸੋ ਜਾ ਹੁਣ ਅੱਗੇ ਉਹ ਕਹਿੰਦਾ ਕਿ ਲੈ ਮੈਂ ਕਿਉਂ ਸੋਵਾਂ ਮੈਂ ਕਿਹੜਾ ਤੁਹਾਡੇ ਵਾਂਗੂ ਸਵੇਰੇ ਉੱਠ ਕੇ ਭਾਂਡੇ ਮਾਂਜਣੇ ਆ ਹੈ ਸਹੀ ਗੱਲ ਹੈ ਉਹ ਜਵਾਕ ਸਾਹਮਣੇ ਵੀ ਨਹੀਂ ਤੁਹਾਡੀ ਚੱਲਣ ਦੀ ਬਿਲਕੁਲ ਕਿੱਥੇ ਚੱਲਦੀ ਹੈ ਪਤਾ ਹੀ ਲੱਗ ਗਿਆ ਹੁਣ ਮੈਂ ਕਿਹਾ ਨਹੀਂ ਯਾਰ ਕਹਿੰਦਾ ਯਾਰ ਤੁਸੀਂ ਤਾਂ ਹੈਗਾ ਮੁਰਗੇ ਸ਼ਾਹ ਪਟਾਕੇ ਹੋ ਉਹ ਤੁਹਾਨੂੰ ਤੁਹਾਡੀਆਂ ਘਰ ਵਾਲੀਆਂ ਨੂੰ ਕਿੱਥੋਂ ਜਾਂਦਾ ਤੁਹਾਨੂੰ ਤਾਂ ਜਵਾਕ ਵੀ ਹੱਥਾਂ 'ਚ ਵੜ ਕੇ ਚਲਾ ਜਾਂਦੇ ਇਹਦਾ ਮਤਲਬ ਆ ਮੇਰੇ ਕੋਈ ਗੱਲ ਨਹੀਂ ਤੁਹਾਨੂੰ ਇੱਕ ਜ਼ਬਰਦਸਤ ਇਸ ਘਰ ਵਿੱਚ ਬੰਬ ਐਟਮ ਚਾਹੀਦੀ ਹੈ ਜਿਹੜੇ ਬੰਬਾਲ ਮਚਾ ਦੇਵੇ ਤੇ ਭਾਜੀ ਅਪੀਲ ਹੋ ਜੇ ਕਰਮਜੀਤ ਭਾਜੀ ਸਾਰਿਆਂ ਨੂੰ ਕਿ ਸਾਰੇ ਦੇਖਣ ਜਾਣਗੇ 24 ਤਰੀਕ ਨੂੰ ਸਿਨੇਮਾ ਘਰਾਂ ਦੇ ਵਿੱਚ ਬਿਲਕੁਲ ਜੀ 24 ਤਰੀਕ ਨੂੰ ਬਹੁਤ ਹੀ ਪਿਆਰੀ ਫਿਲਮ ਆ ਰਹੀ ਹੈ ਸਾਡੀ ਜੀ ਵਾਈਫ ਜੀ ਸਾਰੇ ਜਣੇ ਜ਼ਰੂਰ ਦੇਖਣ ਜਾਇਓ ਇਹ ਪੂਰਾ ਪੁਲਿਸ ਡਿਪਾਰਟਮੈਂਟ ਨੂੰ ਲੈ ਕੇ ਜਾ ਰਿਹਾ ਹੈ ਭਰਾ ਸਾਡਾ ਤੇ ਤੁਸੀਂ ਵੀ ਜਾਇਓ ਅੱਛਾ ਮੇਰੀ ਇੱਕ ਗੱਲ ਆ ਉਹਨੂੰ ਚਲਾਉਣ ਕੇ ਇਹ ਤਾਂ ਨਹੀਂ ਕੱਟਣਾ ਸਮਝੀ ਗੱਲ ਗੱਲ ਹੈ ਜੀ ਵਾਦਾ ਹੋ ਗਿਆ ਤੁਹਾਡੇ ਨਾਲ ਖੁਸ਼ੀ ਖੁਸ਼ੀ ਜਾਣ ਕੋਈ ਚੱਕਰ ਨਹੀਂ ਤੂੰ ਹਰ ਬੰਦੇ ਚਲਾਉਣ ਕੱਟੀ ਜਾਵਾਂ ਨਾ ਨਾ ਸਾਡੀਆਂ ਟਿਕਟਾਂ ਕੱਟੀਆਂ ਜਾਣ ਨਾ ਨਾ ਆਪਾਂ ਚਲਾਉਣ ਨਹੀਂ ਕੱਟਾਂਗੇ ਬਸ਼ਰਤੇ ਹੈਲਮਟ ਪੱਲਿਓ ਦੇ ਦਾਂਗੇ ਕੋਈ ਹੈਲਮਟ ਪਾ ਕੇ ਜਾਓ ਪਰ ਚਲਾਉਣ ਨਹੀਂ ਕੱਟਾਂਗੇ ਠੀਕ ਹੈ ਜੀ ਕੋਈ ਤਾਂ ਤੈਨੂੰ ਖੁਸ਼ੀ ਖੁਸ਼ੀ ਵੈਸੇ ਵੀ ਹੈਲਮਟ ਪਾ ਕੇ ਜਾਣਾ ਚਾਹੀਦਾ ਕਿਉਂਕਿ ਵੇਲਣਾ ਕਿਤੇ ਤੁਹਾਡੇ ਨਾ ਕੇ ਵੱਜੇ ਵਿੱਚ ਔਰ ਇਹ ਗੱਲ ਸਾਰਿਆਂ ਨੂੰ ਨਾ ਰੋਕਿਓ ਨਾ ਠੀਕ ਹੈ ਜਾਓ ਜੀ ਵਾਈਫ ਜੀ ਦੇਖਣ ਠੀਕ ਹੈ ਨਾ ਨਜ਼ਾਰੇ ਬੰਦ ਦਿਓ ਚਲੋ ਜੀ ਇਹ ਸੀਗੇ ਕਰਮਜੀਤ ਭਾਜੀ ਤੇ ਹਾਰਵੀ ਸੰਘਾ ਭਾਜੀ 24 ਤਰੀਕ ਨੂੰ ਜੀ ਵਾਈਫ ਜੀ ਥੀਏਟਰਾਂ 'ਚ ਲੱਗ ਜਾਣੀ ਹੈ ਹੁਮ ਹੁਮਾ ਕੇ ਦੇਖਣ ਜਾਣੀ ਹੈ ਤੇ ਮੈਂ ਚੱਲਦਾ ਜੀ ਸ਼ੇਰਾ ਆ ਦਫ਼ਤਰ ਵੀ ਦਿਖਾ ਲਿਆ ਮਾੜਾ ਜਿਹਾ ਵਿਜਿਟ ਕਰਾ ਲਿਆ ਉਹਨਾਂ ਨੂੰ ਵਿਜਿਟ ਠੀਕ ਹੈ ਜੀ ਚੰਗਾ ਜੀ ਦੇਖਦੇ ਰਹੋ ਸੁਣਦੇ ਰਹੋ ਰੇਡੀਓ ਸਿਟੀ ਆਓ ਭਾਈ ਰੇਡੀਓ ਸਿਟੀ ਵੀ ਦੇਖਦੇ ਰਹੋ ਤੇ ਸਾਡੀ ਫਿਲਮ ਵੀ ਦੇਖਿਓ ਜ਼ਰੂਰ ਜੀ ਵਾਈਫ ਜੀ ਆਓ ਭਾਜੀ ਇੱਧਰ ਆਓ ਇਹ ਦੇਖੋ ਜੀ ਕਿੰਨਾ ਵਧੀਆ ਕਮਰਾ ਬਣਾਇਆ ਹੋਇਆ ਆਪਾਂ ਆਜੋ ਅੱਛਾ ਜੀ ਰੇਡੀਓ ਸਿਟੀ